हेलो, मेरा नाम चौधरी राजेंद्र नेजर हैगा ते मैं पलूरी नेजरां दा जट हैगा। मैं इदा अपनी होंद दसना हिंदू बनदा, ब्रह्म का बेटा बनदा। जो ब्रह्म का बेटा बनते ने फिर तुहानू शब्द की पछाण होंदी है। हिंदू पहला पंथ हैगा, पहला अपने प्यो दे बनो, इंसान दे पुत्र बनो ते फिर तुसी नाम तुहानू मिलेगा। ते दूजा पंथ हैगा सिख, सिख हैगा सिखना अपने सुपर नेचुरल फादर, सच्चा सच्चा प्यो अकाल पुरख, ओदे बारे सिखना हैगा। पार ब्रह्म ये जड़ी जोत हैगी अंदर, पार ब्रह्म दी आ ब्रह्म दा हैगा भांडा कुम्हार हैगा ओह, ते जड़ी अंदर जोत हैगी ओह पार ब्रह्म देगी, ओदे फिर तुहानू मन तों सिख जाएगा। तन नू हैगा गुरु ब्रह्मन गुरु, मन नू हैगा सतगुरु, सतगुरु दा उपदेश ओदे नाल फिर मन साफ हुंदा हैगा। नानक जिहड़े सीगे सतगुरु सन, ओह ब्रह्मन गुरु नहीं सीगे। ब्रह्मन गुरु तन दी शिक्षा दिंदे ने। भाई गुरदास दीआं वारां नहीं इसे करके चढ़ियां, ओह तन बारे सीगियां। ते इह कच्ची बाणी हैगी, पक्की बाणी जिहड़ी हैगी ओह मन दी हैगी, जिहड़ी पार ब्रह्म दी बाणी हैगी। ते इहदे च हैगा तो ओह फिर सतगुरु दो मन, तन मन निर्मल हुंदा ते फिर आदमी खालस खालस हुंदा हैगा प्योर, ते फिर ओह आदमी खालसा दे काबल हैगा। खालसा ते निर्मल संत बनदे ने, ओह दोनों ही गृहस्थी नहीं हुंदे। पंजां दे सिर स्टेज ते लाए सी, इक दा सिर ते दूजे दा धड़ सीता सीगा, फिर अमृत नाल जीवत कीता सीगा। आ जिहड़ी कहानी की भी तंबू च लै गया सी, इह चोर करदा तंबू च, ओह तां अकाल पुरख दा खुद रूप सन सच्चे पातशाह गोबिंद राय जी। ते उहनां दे पुत्तर जिहड़े सी ओह खालसे हैगे ने अकाल पुरख दे, ते मां उहनां दी सीगी महादेवन खालसे दी, उहनूं कहिंदे होली स्पिरिट। ते इह पुत्तर मां ते इह इक मिक हैगे ने, कोई इहदे च फर्क नहीं हैगा। यानी सच्चे पातशाह गोबिंद सिंह जी अपने खालसे दे रूप विच हैगे ने, ते खालसा उहनां दा रूप हैगा। जे ओह गृहस्थी ना होएगा, इह नहीं आ जिहड़े घर बैठे ने, इह गधे खालसे ने। ते इहनां इहनां पहिलां पहिलां हिंदू ही नहीं हैगे, ते सिख किदां बन जाणगे। इत्थे मैं कर रहा हैगा बाणी दी व्याख्या, सोरठ महला नौवां। हुण सतगुरु तेग बहादुर जी इह छेवें सतगुरु सन, ते जिहड़ा महला नौवां वगैरह पाया इह आपे उहनां ने गलतियां कीतियां, पर इहदे बारे सोझी करनी चाहीदी हैगी वी नौवां किधरों आ गया। इहदा छेवां सी सतगुरु तेग बहादुर जी, पहला सतगुरु नानक जिन जनरल इंट्रोडक्शन दिती, फिर सतगुरु अंगद देव जी जिन्होंने होमे पन्नी आएगा ना चार्ट, ये ना तुहानू समझ आ जाएगी। सतगुरु नानक ने जनरल इंट्रोडक्शन दिती, सतगुरु नानक देव जी जीजे दा दोबारा आना हैगा। ये जिहड़ा हरिमंदर हैगा ना पानी च लाया है, यह पहला जरूजलम हुंदा सी इसे साइज का, इहनू वड्डा भी बना सकते सी, नहीं बनाया उसे साइज का बनाया गा। ये पक्का प्रूफ है कि यह हरिमंदर उत्थे उन्होंने तीन चार वारी कोशिश की इट्टा बई उहनू बनाउण दा, फिर हरिमंदर उत्थे नीहां पट्टियां आउंदियां, नीहां चो अग निकली तो उन्होंने जुड़ा दिता। यानी कि उन्होंने जरूसलम जोड़ा है ना वो नहीं बन सकता। हरिमंदर दुनिया च एक होंगे, दो नहीं होंगे। आ तन मेरा एक हरिमंदर है ना, एक ही होंगे आदमी का, तो इसलिए यह एक ही हैगा। मंदिर हजारा होंगे ने, क्यों कई कौम के लोग होंगे ने, तो उन्होंने हर एक का अपना मंदिर होंगे। ये सांझा हैगा, चौ वर्णों को एक उपदेश। ते जनरल इंट्रोडक्शन दी, फिर जेड़े ने
ਬ੍ਰਹਮ ਕੇ ਬੇਟੇ ਹੈਗੇ ਨੇ, ਆਪਣੇ ਕਬੀਲਿਆਂ ਦੇ ਪੁੱਤਰ ਹੈਗੇ ਨੇ, ਇਨਸਾਨ ਦੇ ਪੁੱਤਰ, ਉਹ ਫਿਰ ਆਉਂਦੇ ਨੇ ਸਿੱਖਣ ਸਤਿਗੁਰੂ ਅੰਗਦ ਦੇਵ ਜੀ ਕੋਲ। ਸਤਿਗੁਰੂ ਅੰਗਦ ਦੇਵ ਜੀ ਉਹਨਾਂ ਦੀ ਹੋਮੇ ਪਾਉਂਦੇ ਨੇ, ਉਹਨਾਂ ਨੂੰ ਅਕਾਲ ਪੁਰਖ ਦੇ ਕਹਿੰਦੇ ਵੀ ਉਹਦੇ ਮੁਖ ਕਰੋ। ਉਹ ਜਦ ਤਪਾ ਸੀਗਾ ਉੱਥੇ, ਕਹਿੰਦਾ ਮੈਂ ਮੀਂਹ ਭਰਾ ਦਿੰਦਾ, ਆਹ ਕਰ ਦਿੰਦਾ, ਜਾਣੀ ਕਿ ਆ ਜਾਂਦੇ ਪਿੰਡਾਂ 'ਚ ਪਾ ਕੇ ਸਾਧ ਸੂਤ, ਉਹਨਾਂ ਵੱਲ ਨਹੀਂ ਮੁੱਖ ਕਰਨਾ, ਮੁੱਖ ਕਰਨਾ ਅਕਾਲ ਪੁਰਖ ਵੱਲੋਂ ਸਾਰੀਆਂ ਦਾਤਾਂ ਮਿਲਦੀਆਂ ਨੇ। ਅਤੇ ਇਸ ਕਰਕੇ ਉਹ ਤਪਾ ਮੀਂਹ ਮੂੰਹ ਨਹੀਂ ਭਰਿਆ, ਪਰ ਜਦੋਂ ਉਹਨਾਂ ਨੇ ਮੁੱਖ ਕੀਤਾ ਅਕਾਲ ਪੁਰਖ ਨੂੰ, ਸਭ ਚੀਜ਼ਾਂ ਹੋਈਆਂ ਠੀਕ। ਫਿਰ ਉਹ ਕੁਸ਼ਤੀਆਂ ਕਰਾਉਂਦੇ ਸੀ, ਉਹਨਾਂ ਪਹਿਲਵਾਨਾਂ 'ਚ ਹੋਮੇ ਨਹੀਂ ਆਉਣ ਦਿੱਤੀ, ਯਾਨੀ ਕਿ ਉਹ ਨਿਆਣੇ ਮੁਹੰਮਦੀਆ ਦੇ ਜਿਹੜੇ ਸੀਗੇ ਉਹ ਉਹਨਾਂ ਦੇ ਗਾਗਰਾ ਭੰਨ ਦਿੰਦੇ ਸੀਗੇ, ਮਿੱਟੀ ਦੀਆਂ ਜਿਹੜੀਆਂ ਸੀਗੀਆਂ। ਫਿਰ ਉਹਨਾਂ ਕਿ ਪਿੱਤਲ ਦੀਆਂ ਗਾਗਰਾਂ ਬਣਾ ਲਓ, ਯਾਨੀ ਕਿ ਵੱਟੇ ਮਾਰੇ ਉਹਨਾਂ ਨੇ, ਉਹਨਾਂ ਨੇ ਉਹਨਾਂ ਨੂੰ ਕੌੜਾ ਬਚਨ ਨਹੀਂ ਬੋਲਿਆ, ਸਤ ਬਚਨ ਕਹਿ ਕੇ ਉਹਨਾਂ ਨੂੰ ਪੁਕਾਰਿਆ। ਯਾਨੀ ਕਿ ਸਿੱਖ ਦਾ ਕੋਈ ਨਾ ਹੀ ਕੋਈ ਬੈਰੀ ਨਾ ਹੀ ਬਗਾਨਾ ਹੁੰਦਾ ਹੈਗਾ। ਅਤੇ ਫਿਰ ਉਹਨਾਂ ਨੇ ਜਦੋਂ ਉਹਨਾਂ ਦੀ ਹੋਮੇ ਪਰਨੀ, ਹੋਮੇ ਇੱਕ ਪਰਦਾ ਹੈਗਾ ਅਕਾਲ ਪੁਰਖ ਅਤੇ ਆਦਮੀ ਦੇ ਵਿਚਕਾਰ, ਜਦੋਂ ਉਹ ਪਰਦਾ ਲੱਥ ਗਿਆ ਨਾ, ਫਿਰ ਉਹਨਾਂ ਨੂੰ ਅਕਾਲ ਪੁਰਖ ਦਾ ਮੁੱਖ ਨਜ਼ਰ ਆਇਆ, ਯਾਨੀ ਏਕ ਬਾਰਿਕ ਹਮ ਏਕ ਪਿਤਾ ਹਮ ਬਾਰਿਕ ਉਸਕੇ, ਜਿਹੜਾ ਅਸਲ ਪਿਤਾ ਹੈਗਾ ਉਹ ਆਪਣਾ ਰੂਹਾਨੀ ਹੈਗਾ ਰੂਹ ਦਾ। ਫਿਰ ਉਹਨਾਂ ਦਵੀਜੇ ਨੂੰ ਕਹਿੰਦੇ ਅਕੀਜਾ ਦਵੀਜੇ, ਜਿਹੜੇ ਦਵੀਜੇ ਸੀਗੇ ਟਵਾਈਸ ਬੋਰਨ, ਉਹਨਾਂ ਨੂੰ ਫਿਰ ਸਤਿਗੁਰੂ ਅਮਰਦੇਵ ਜੀ ਨੇ ਕਿਹਾ ਵੀ ਹੁਣ ਜੇ ਹੋਸ਼ ਆ ਗਈ ਤੁਹਾਨੂੰ, ਚੁਸਤ ਚਲਾਕ ਬਣ ਗਿਆ, ਮਾਇਆ ਵੱਲ ਨਾ ਜਾਓ, ਅਕਾਲ ਪੁਰਖ ਦੀ ਮਾਇਆ ਵੱਲ ਜਾਓ। ਉਹਨਾਂ ਦੀ ਦੁਬਧਾ ਭੰਨੀ, ਦੁਬਧਾ ਭੰਨ ਕੇ ਉਹਨਾਂ ਨੂੰ ਸੀਲਡ ਟੂ ਸਰਵ ਗੋਡ ਗੁਰਮੁਖ ਬਣਾਇਆ। ਗੁਰਮੁਖ ਦੋ ਹੋਰ ਹੈਗਾ ਨਾ, ਗੁਰ ਅਤੇ ਮੁਖ। ਗੁਰ ਹੁੰਦਾ ਢੰਗ, ਕਈ ਦੇ ਨਾਲ ਸਵਾਲ ਕਰਨਾ ਇਹਦਾ ਗੁਰ ਕੀ ਹੈਗਾ, ਗੁਰ ਜੇ ਪਤਾ ਲੱਗ ਜਾਏ ਸਵਾਲ ਲਿਖ ਲਿਆਉਂਦਾ। ਗੁਰ ਹੁੰਦਾ ਢੰਗ ਅਤੇ ਮੁੱਖ ਹੁੰਦਾ ਮੂੰਹ, ਉਹ ਆਦਮੀ ਜਿਹੜੇ ਢੰਗ ਨਾਲ ਬੋਲੇ, ਯਾਨੀ ਕਿ ਲੌਜੀਕਲੀ ਬੋਲੇ, ਐਵੇਂ ਆਲ ਪਤਾਲ ਨਾ ਗੱਲਾਂ ਕਰੇ। ਇਹ ਜਿਹੜਾ ਗੁਰਮੁਖ ਹੁੰਦਾ ਹੈਗਾ ਇਹ ਨਿਡਰ ਹੁੰਦਾ, ਨਿਰਭੈ ਹੁੰਦਾ, ਇਹਨੂੰ ਭਉ ਹੁੰਦਾ ਅਕਾਲ ਪੁਰਖ ਦਾ। ਜਿਵੇਂ ਜਿਵੇਂ ਉਹ ਬਾਣੀ ਉੱਚੜਦਾ ਹੈਗਾ, ਬਾਣੀ ਉਹਨੂੰ ਸਮਝ ਆਉਂਦੀ, ਉਹ ਭਉ ਜਿਹੜਾ ਲੱਥਦਾ ਜਾਂਦਾ ਹੈਗਾ, ਇਹ ਵੀ ਫਿਰ ਨਿਰਭਉ ਬਣ ਜਾਂਦਾ ਹੈਗਾ। ਅਤੇ ਫਿਰ ਜਦੋਂ ਅਕਾਲ ਪੁਰਖ ਦੀ ਜੀ ਮਿਹਰ ਹੋਵੇ ਤਾਂ ਉਹ ਫਿਰ ਹੱਥ ਕੱਢ ਕੇ ਤਾਂ ਇੱਥੋਂ ਚੱਕ ਕੇ ਤੁਹਾਨੂੰ ਇੱਥੇ ਆਪਣੀ ਗੋਦ ਵਿੱਚ ਗਲੇ ਨਾਲ ਲਾ ਲੈਂਦਾ। ਗਲੇ ਨਾਲ ਲਾਉਣ ਦਾ ਮਤਲਬ ਤੁਸੀਂ ਉਹਦੇ ਬੁਲਾਰੇ ਬਣ ਜਾਂਦੇ ਹੋ। ਜੋ ਬੋਲਦੇ ਆ ਉਹ ਸੱਤ ਹੁੰਦਾ ਹੈਗਾ, ਜਿੱਦਾਂ ਭਗਤ ਕਬੀਰ ਜੀ ਸੀ, ਰਵਿਦਾਸ ਜੀ ਸੀਗੇ, ਉਹ ਅਕਾਲ ਪੁਰਖ ਦੇ ਗਲੇ ਨਾਲ ਲੱਗੇ ਹੋਏ ਸੀ, ਉਹਦੇ ਬੁਲਾਰੇ ਸਨ। ਅਤੇ ਆਹ ਹੈਗਾ ਜਿਹੜੇ ਕੁੜਿਆਰ ਅਤੇ ਜਿਹੜਾ ਆਪਣੇ ਪੈਸੇ ਨੂੰ ਜਾਂਦੇ ਨੇ ਪ੍ਰਿਥੀ ਚੰਦ ਵਰਗਾ, ਅਤੇ ਆਹ ਜਿਹੜੇ ਨੇ ਸ਼ੰਕਰ ਵਰਨੀ ਹੈ, ਜਿਹੜੇ ਜਨੂਨੀ ਹੈਗੇ ਨੇ, ਜਿਹੜੇ ਆਪਣੀ ਕੌਮ ਸਿੱਖ ਕੌਮ ਕਹਿੰਦੇ ਨੇ, ਹਿੰਦੂ ਕੌਮ, ਮੁਸਲਮਾਨ ਕੌਮ, ਇਹ ਮਰੇ ਸੀਗੇ 1947 'ਚ ਅਤੇ 84 'ਚ। ਸਿੱਖ ਨਹੀਂ ਕੋਈ ਵੀ ਮਰਿਆ, ਸਿੱਖ ਨਾਦੀ ਰੂਪ ਹੈਗਾ, ਸਿੱਖ ਬੋਲਿਆ ਪਤਾ ਲੱਗਦਾ ਕੀ ਸਿੱਖਿਆ ਹੈਗਾ। ਜੇ ਕੋਈ ਸਿੱਖਿਆ ਹੁੰਦਾ ਤਾਂ ਉਹ ਜੇ ਹਿੰਦੂ ਹੁੰਦੇ ਪਹਿਲੇ ਪੰਥੇ ਪਾਸ ਕੀਤਾ ਹੁੰਦਾ ਤਾਂ ਦੂਜੇ 'ਚ ਆਉਂਦੇ, ਕਹਿੰਦੇ ਹਮ ਹਿੰਦੂ ਨਹੀਂ ਹੈ। ਹਿੰਦੂ ਹੁੰਦਾ ਉਹ ਜਿਹਨੂੰ ਆਪਣੀ ਹੋਂਦ ਪਤਾ ਹੋਵੇ, ਜਿੱਦਾਂ ਮੈਂ ਕਿਹਾ ਨਾ ਮੈਂ ਪੰਡੋਰੀ ਨਿਜਰਾਂ ਦਾ ਜੱਟ ਹੈਗਾ, ਜਿੱਦਾਂ ਮੈਂ ਆਪਣੇ ਦੱਸ ਦਿੱਤਾ ਮੈਂ ਆਪਣੇ ਕਿਹੜੇ ਪਿੰਡ ਦਾ ਹੈਗਾ। ਜਿੱਦਾਂ ਕੋਈ ਅਣਜਾਣ ਆਦਮੀ ਆਉਂਦਾ ਪਿੰਡ 'ਚ, ਕਹਿੰਦੇ ਤੂੰ ਹੁੰਦਾ ਕੌਣ, ਉਹ ਕਹਿੰਦਾ ਵੀ ਫਲਾਨੇ ਪਿੰਡ ਦਾ ਹੈਗਾ, ਫਲਾਨੇ ਦਾ ਪੁੱਤਰ ਹੈਗਾ, ਉਹਦੇ ਨਾਲ ਹੋਂਦ ਉਹਦੀ ਐਸਟੈਬਲਿਸ਼ ਹੋ ਜਾਂਦੀ, ਉਹਨੂੰ ਹਿੰਦੂ ਕਹੀਦਾ ਹੈਗਾ। ਸਾਊਥ ਇੰਡੀਆ ਵਿੱਚ ਲੋਕ ਹਿੰਦੂ ਹੈਗੇ ਨੇ, ਚਾਰ ਨਾਂ ਹੈਗੇ ਉਹਨਾਂ ਦੇ, ਮੁੰਡੇ ਦਾ ਨਾਂ, ਉਹਦੇ ਪੇ ਦਾ ਨਾਂ, ਉਹਦੇ ਪਿੰਡ ਦਾ ਨਾਂ, ਉਹਦਾ ਗੋਤ, ਚੋਂ ਨਾਲ ਉਹਦੀ ਪੱਕੀ ਪਛਾਣ ਹੋ ਜਾਂਦੀ ਉਹ ਹਿੰਦੂ ਹੈਗੇ। ਹਿੰਦੂ ਕੋਲ ਸ਼ਰਮ ਹੁੰਦੀ, ਜਦੋਂ ਕੋਈ ਸ਼ਰਮ ਹੋਵੇ ਉਦੋਂ ਧਰਮ ਹੁੰਦਾ। ਇਸ ਕਰਕੇ ਸਾਊਥ ਇੰਡੀਆ 'ਚ ਕੋਈ ਸੰਤ ਨਹੀਂ ਹੋਇਆ, ਸਾਰੇ ਜਿਹੜੇ ਭਗਤ ਹੋਏ ਨੇ ਇਹ ਨਾਗਪੁਰ ਤੋਂ ਉੱਪਰ ਉੱਪਰ ਹੋਏ ਨੇ। ਅਤੇ ਇੰਡੀਆ ਇੱਕ ਦੇਖੋ, ਸਾਡੋ ਸਾਰੀਆਂ ਮਸਾਲਾਂ ਉੱਥੇ ਮਿਲ ਜਾਂਦੀਆਂ ਨੇ। ਲਓ ਇੱਥੇ ਮੈਂ ਕਰਨ ਲੱਗਾ ਸਤਿਗੁਰੂ ਤੇਗ ਬਹਾਦਰ ਜੀ ਦੇ ਆਪਣੇ ਸਲੋਕ।
ਇਹਨਾਂ ਨੂੰ ਤੇਗ ਬਹਾਦਰ ਇਸ ਕਰਕੇ ਕਿਹਾ ਹੈਗਾ ਕਿ ਉਹ ਇਹਨਾਂ ਨੇ ਨਾਮ ਦਾ ਖੰਡਾ ਚਲਾਇਆ ਹੈਗਾ। ਇਹ ਨਾਮ ਦੇ ਸਿੱਪਾ ਸਲਾਰ ਸਨ, ਜਿਹੜਾ ਖੰਡਾ ਚਲਾਈ ਦਾ ਨਾ ਵਾਰ ਕਰੀ ਦਾ, ਅਤੇ ਛੋਟੇ ਛੋਟੇ ਵਾਰ ਹੁੰਦੇ ਨਾ, ਇਸ ਦਾ ਇਹਨਾਂ ਦੀਆਂ ਜਿਹੜੇ ਸ਼ਬਦ ਹੈਗੇ ਛੋਟੇ ਛੋਟੇ ਹੈਗੇ ਨੇ, ਖੰਡੇ ਦੀਆਂ ਵਾਰਾਂ ਹੈਗੀਆਂ ਨੇ। ਅਤੇ ਇਹ ਜਿਹੜੀ ਫਾਂਸੀ ਹੈਗੀ ਜਿਹੜੀ ਆ ਗੱਲ 'ਚ ਪਈ, ਜਿਹੜਾ ਆਪਣੇ ਜੰਮ ਜੰਮ ਜਿਹੜਾ ਹੈ ਜੰਮ ਦੀ ਫਾਂਸੀ ਇਹ ਕੱਟਦਾ ਹੈਗਾ। ਅਤੇ ਸਤਿਗੁਰੂ ਅਰਜਨ ਦੇਵ ਜੀ ਚੌਥੀ ਚਿੱਤ ਬਿਰਤੀ ਦੇ ਸਨ ਸਿੱਖ, ਇਹ ਸੀਗਾ ਨਾ ਜਿਹੜਾ ਉਹਨਾਂ ਦੇ ਸਿੱਖ ਸੀਗੇ ਨਾ ਜਿਹਨਾਂ ਨੂੰ ਉਪਦੇਸ਼ ਦਿੰਦਾ ਸੀ, ਉਹ ਵੀ ਹੈਗੇ ਨੇ ਨਾਲ। ਇਹਨਾਂ ਨੇ ਹੋਮੇ ਮਾਰੇ, ਇਹਨਾਂ ਨੇ ਮਨ ਮਾਰਿਆ, ਇਹਨਾਂ ਨੇ ਬੁੱਧੀ ਮੋਹ ਮਾਰਿਆ, ਇਹਨਾਂ ਨੇ ਇਹ ਸੀਗੇ ਫਿਰ ਚਿੱਤ ਬਿਰਤੀ। ਹੋਮੇ ਮਨ ਬੁੱਧੀ ਅਤੇ ਚਿੱਤ ਬਿਰਤੀ, ਸਤਿਗੁਰੂ ਅਰਜਨ ਦੇਵ ਜੀ ਚਿੱਤ ਬਿਰਤੀ ਦੇ ਸਿੱਖ ਸਨ, ਯਾਨੀ ਕਿ ਜਿਹੜੇ ਕਿ ਸਤਿਗੁਰੂ ਨਾਨਕ ਦੇਵ ਜੀ ਸੀਗੇ, ਜਿਹੜੇ ਇਹਨਾਂ ਨੂੰ ਤਸੀਹੇ ਦਿੱਤੇ ਸੀ ਉਹੀ ਨਾਨਕ ਨੂੰ ਦਿੱਤੇ। ਜੀਜੇ ਨੂੰ ਤਾਂ ਮਾਰਿਆ ਸੀ ਨਾ, ਪਹਿਲਾਂ ਸਤਿਗੁਰੂ ਜੀਜੇ ਸੀ ਉਹਨੂੰ ਤਾਂ ਮਾਰਿਆ ਸੀ, ਉਸੇ ਦਿਨ ਹੀ ਮਰ ਗਿਆ ਸੀ ਨਾ। ਇਹਨੂੰ 4 ਦਿਨ ਉੱਪਰ ਤੱਤੀ ਲੋਹ 'ਤੇ ਬਿਠਾਇਆ, ਜਿੱਡਾ ਵੱਡਾ ਸਤਿਗੁਰੂ ਓਡੇ ਵੱਡੇ ਤਸੀਹੇ, ਕਿ ਉਹ ਓਡਾ ਵੱਡਾ ਸ਼ੈਤਾਨ ਹੈਗਾ ਇਹ ਜਿਹੜਾ ਸੀਗਾ ਫਿਰ ਚੰਦੂ ਸ਼ੈਤਾਨ, ਅਤੇ ਨਾਲੇ ਪ੍ਰਿਥੀ ਚੰਦ, ਇਹ ਬੜੇ ਖੁਸ਼ ਸਨ ਜਦੋਂ ਸਤਿਗੁਰੂ ਅਰਜਨ ਦੇਵ ਜੀ ਨੂੰ ਤੱਤੀ ਲੋਹ 'ਤੇ ਬਿਠਾਇਆ ਸੀਗਾ। ਇਹ ਖੱਤਰੀ ਜਿਹੜੇ ਸੀ ਇੱਕ ਨੰਬਰ ਦੇ ਦੁਸ਼ਮਣ ਸਨ ਸਿੱਖੀ ਦੇ, ਇਹਨਾਂ ਲੈਸ ਦੈਨ 1%, ਅੱਧੇ ਪਰਸੈਂਟ ਵੀ ਇਹਨਾਂ ਦੇ ਜਿਹੜੇ ਸੀ ਉਹ ਸਿੱਖ ਬਣੇ ਸੀ ਮਸਾਂ। ਜੱਟ ਜਿਹੜੇ ਸੀ 60-70% ਸਾਰਿਆਂ ਨਾਲ ਜਿਹੜੇ ਮੋਹਰੇ ਸੀਗੇ ਸਿੱਖੀ ਦੇ ਉਹ ਜੱਟ ਸਨ। ਅੱਜ ਇਹ ਖੱਤਰੀ ਫਿਰ ਮੋਹਰੇ ਆ ਗਏ ਨੇ ਕਿ ਸਾਡਾ ਨਾਨਕ ਸੀ, ਸਾਡਾ ਆਹ ਸੀ, ਜਦੋਂ ਸੀਗਾ ਉਹਨੂੰ ਟੁੱਟੇ ਮਾਰੇ ਘਰੋਂ ਕੱਢਿਆ, ਅਤੇ ਹੁਣ ਉਹਦੇ ਬਣ ਗਏ ਨੇ ਪੁਜਾਰੀ, ਯਾਨੀ ਕਿ ਇਹਨਾਂ ਨੂੰ ਪੈਸਾ ਚਾਹੀਦਾ ਹੈਗਾ, ਗੁੰਮਰਾਹ ਕਰਦੇ ਲੋਕਾਂ ਨੇ। ਇਹੋ ਹੀ ਲੋਕ ਹੈਗੇ ਜਿਹੜੇ ਲੋਕਾਂ ਨੂੰ ਸਿੱਖ ਕੌਮ ਦਾ ਪ੍ਰਚਾਰ ਕਰਦੇ ਨੇ। ਸਿੱਖ ਕੌਮ ਕਹਿ ਕੇ ਤੁਸੀਂ ਆਪਣੀ, ਮੇਰੀ ਜੱਟ ਕੌਮ ਹੈਗੀ, ਮੈਂ ਆਪਣੀ ਜੱਟ ਕੌਮ ਨੂੰ ਜਵਾਬ ਦੇ ਕੇ ਸਿੱਖ ਕੌਮ ਅਪਣਾ ਲਵਾਂ, ਮੈਂ ਸ਼ੰਕਰ ਵਰਣੀਆ ਹਰਾਮੀ ਬੰਦਾ ਪੱਕਾ, ਜਿਹਨੂੰ ਕਹਿੰਦੇ ਸੁਪਰ ਬਾਸਟਰ ਫਨੈਟਿਕ ਡੈਵਲ। ਹੈਲੋ।